जी हाँ, जे तोड़े सारे पेपर सही नहीं थे तो अनु वीजा तो ना हो गई है तो आज ही अपील मिलो। हरजाप सिंह भंगल, लंदन इमिग्रेशन, साउथ हॉल, बर्मिंघम, लेस्टर, 0208-571-6889। आवाज आ रही है या नहीं? मैसेज कर दो कोई, देयर इज नो वॉइस कमिंग फॉर इट। ओके, अपेरेंटली होम ठीक हो रही है। हाँ जी, सो स्टार्ट तो सी मिस करता हूँ यार, फिर स्टार्टिंग सारी करनी पड़नी है। हूँ मैं ही कह रहा सी, मैं क्या फ्राइडे मैं आया नहीं, मैं बेडफोर्ड गया सी, तो उत्थे एक चैरिटी है जिदे बारे पिछले मंडे के शोआ में असी थानू दस रहे हैं कि खून दे के तुसी किसी की जान किदां बचा सकते हैं। ਸੋ ਉਹਦੇ ਵਿੱਚ ਅਸੀਂ ਮੈਂ ਹੋਸਟਿੰਗ ਕਰ ਰਿਹਾ ਸੀ ਇਵੈਂਟ 'ਤੇ, ਅਤੇ ਉਹਨਾਂ ਲਈ ਪੈਸੇ ਅਸੀਂ ਰੇਜ਼ ਕਰ ਰਹੇ ਸੀ ਜੀ। ਸੋ ਉਹਦੇ ਵਿੱਚ ਹਾਂ ਆ ਗਈ ਆਵਾਜ਼, ਕੋਈ ਦੱਸ ਦਿਓ, ਮੈਸੇਜ ਦੱਸ ਦਿਓ, ਮੈਂ ਵੀ ਲੱਗਾ ਹਾਂ। ਇੱਕ ਚੀਜ਼ ਹੈ ਸਰ ਜੀ, ਜਦੋਂ ਜਦ ਐਸਾ ਕੁਛ ਘਟਨਾ ਹੋਤੀ ਹੈ ਨਾ तो मालूम हो जाता है कि कितने लोग शो देखते हैं। मेरा ख्याल 150 मैसेज आ गया कि भाई आवाज नहीं हो रही, आवाज नहीं हो रही। अब आवाज आ गई, किसी का नहीं मैसेज आया कि भाई आवाज आ गई। थैंक यू, जय सुरेंद्र मैसेज आएगा कहीं आ गई आवाज लाता लो जी। एंड मैसेज आया, मेरे फोन की बैटरी घसाती। एनीवे सर, असि बेडफोर्ड से राइजिंग अवेयरनेस, वी राइज £13,000 for charity, for DKMS. So both vadiya events. Thank you, Macadamia Query, to Garcha family of Bedford, jinhane bahut aupagat kiti. Ek Raj Chahal ne jinne mainu kamaya local area Bedford da, kafi businesses nu milya, local businesses. Gurdwara Sahib bhi dekhya thoda Bedford da, bahut vadiya laga and acha siga. Agle do hafte main phir nahi aana, main kuch event host kar reha hu. So phir na kyo ki bhai तू आया नहीं, दो फ्राइडे अज ही आ, मेरा ख्याल इस महीने जो होना मिनट रह गए साढ़े को पा, अगे हम 5 मिनट साढ़े वेस्ट हो गए आवाजा की प्रॉब्लम, जिन्होंने कॉल कर नहीं कर सकते। हैलो, आवाज आ गई जी? हाँ जी आ गई। थैंक यू सा। चलो थैंक यू वेरी मच। लो जी, हाँ जी, जो कॉलर पहला सगा उन्होंने एक कॉल आई सी, तो मेरी आवाज नहीं आ रही थी। उन्होंने 20 साल बारे केस पूछा सीगा कि भाजी 20 साल के केस विच की चाहिए, 20 साल का मौजूदगी इतने तो प्रूफ चाहिए है, तो वह पूछ रहे कि भाजी उस तो बाद की मिलता, 2.5 साल का वीजा मिलता जी 20 साल बाद, 20 साल तो 10 साल बाद तुसी पक्के होने जी, तो जो 2.5-2.5 साल के वीजा में तुसी अपने हसबेंड वाइफा अपने बच्चों नहीं मंगा सकते, वो यही तो 2.5 साल के वीजा की प्रॉब्लम है, जो तुसी अपने पार्टनर नहीं मंगा सकते या अपने इंडिपेंडेंट नहीं मंगा सकते, ये तो 10 ईयर रूट विच पाते, 20 साल आए तो बाद भी 10 साल की रूट च पाते हैं। सर ये गल सी जी। लो जी हूँ मैसेज आ गया लाडी सगू नू, मैं कह रहा थैंक यू जी, थैंक यू वीरे मैसेज किया। सॉरी जसविन देख रहे हो शो, जसविन बच्चू उन्होंने कह देव थैंक यू। बंटी साढ़े ने मैसेज आया भाजी आवाज आ गई, जिमी का मैसेज आया भाजी आवाज आ गई, नीलम सोता का मैसेज आया हाँ जी आवाज आ गई, सैनी खाई बैसी गई हाँ जी आवाज आ गई, गुरप्रीत का मैसेज आया हाँ जी आ गई। लो जी लो, हूँ तो आवाजा ही आवाजा आनी। लेट्स हैव अ लुक नाउ, वनीता का मैसेज आया कि हाँ जी आवाज आ गई, थैंक यू वेरी मच, थैंक यू, आवाज आ गई। राइट, हम जिन्होंने मैसेज मुसेज भेजने भेज सकते हैं, जिन्होंने कॉल करना कर सकते हैं। हम ब्रेक तो अभी ला ली, ब्रेक तो लैनी नहीं, हम सीधा ही असी अद्धा घंटा थोड़ा सलाह देनी है। न्यूज भी काफ़ी आ, रूल कल चेंज हुए आ काफ़ी, इन्होंने काफ़ी इन्होंने चेंजेस की आ, चेंजेस एक तो इन्होंने टीयर वन का इनवैसटर का जो 2 मिलियन वाला स्कीम है वो चेंजेस की आ कि जी 90 दिन तो बिना इंस्टेड तुम 2 साल का फंड प्रूव करने के ਤੁਹਾਡੇ ਬੈਂਕ ਚ ਪਏ ਆ 2 ਸਾਲ, ਦੈਟਸ ਦਾ ਟੀਅਰ 1 ਇਨਵੈਸਟਰ ਸਕੀਮ ਜੋ ਹੈਗੀ ਵਿਚ ਸਟਾਰਟਸ ਐਟ 2 ਮਿਲੀਅਨ, ਦ ਵਨਸ ਵਿਚ ਆ ਚਾਈਨੀਜ਼ ਐਂਡ ਅ ਲੋਟ ਆਫ ਅਰਬਸ, ਲੋਟ ਆਫ ਰਸ਼ੀਅਨਸ ਆਰ ਡੂਇੰਗ,
ਐਂਡ ਉਹ ਤਾਂ ਕੀਤਾ ਕਿਉਂਕਿ ਮਨੀ ਲਾਂਡਰਿੰਗ ਦਾ ਇਹਨੂੰ ਡਰ ਸੀ ਇਹਨਾਂ ਨੂੰ ਕਿ ਜੋ 2 ਨੰਬਰ ਦਾ ਪੈਸਾ ਇੱਥੇ ਲਗਾਇਆ ਜਾ ਰਿਹਾ ਸੋ ਉਹਦੇ ਵਿੱਚ ਇਹਨਾਂ ਨੇ ਇਹ ਸ਼ਰਤ ਰੱਖ ਦਿੱਤੀ ਕਿ 2 ਸਾਲ ਦਾ ਸਾਨੂੰ ਫੰਡਸ ਦਿਖਾ ਲਓ ਯੂ ਬੀਨ ਹੋਲਡਿੰਗ ਦ ਮਨੀ ਫੋਰ 2 ਈਅਰਸ ਐਂਡ ਵੇਅਰ ਇਟਸ ਕਮ ਫਰੋਮ ਇੱਕ ਹੋਰ ਚੇਂਜ ਕਰਤੀ ਇਹਨਾਂ ਨੇ ਸਟੇਟਲੈਸ ਲੋਸ ਨੂੰ ਚੇਂਜ ਕਰ ਦਿੱਤਾ ਇਹਨਾਂ ਨੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਸਟੇਟਲੈਸ ਦਾ ਲੂਪ ਹੋਲ ਬਣਿਆ ਸੀਗਾ ਕੇਸ ਦੀ ਕਰਕੇ ਉਹਦੇ ਵਿੱਚ ਇਹਨਾਂ ਨੇ ਉਹ ਲੂਪ ਹੋਲ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਇਹ ਕਿਹਾ ਜੀ ਇਟਸ ਕੁਆਈਟ ਟਫ ਫੋਰ ਦੇਮ ਉਹਨਾਂ ਨੇ ਟਫਰ ਬਣਾ ਦਿੱਤਾ ਬੱਚਿਆਂ ਨੂੰ ਸਟੇਟਲੈਸ ਕਰਨ ਲਈ ਉਹਨਾਂ ਨੇ ਇਹ ਕਿਹਾ ਜੀ ਕਿ ਸਿਸਟਮ ਅਬਿਊਜ਼ ਹੋ ਰਹੀ ਹੈ ਦਿਸ ਇਜ਼ ਵਾਟ ਆਈ ਸੈਡ ਦੇ ਸੈਡ ਟੂ ਡਿਟਰ ਦੋਜ਼ ਹੂ ਸੀਕ ਟੂ ਅਬਿਊਜ਼ ਦ ਸਿਸਟਮ ਐਂਡ ਬੈਨੀਫਿਟ ਫਰਮ ਸਟੇਟਲੈਸ ਲੀਵ ਚੇਂਜਸ ਹੈਵ ਬੀਨ ਮੇਡ ਟੂ ਦ ਰੂਲਸ ਟੂ ਮੇਕ ਸ਼ੋਰ ਦੈਟ ਓਨਲੀ ਦੋਜ਼ ਹੂ ਆਰ ਜੈਨੂਇਨਲੀ ਐਂਟਾਈਟਲਡ ਟੂ ਸਟੇਟਲੈਸ ਲੀਵ ਕੈਨ ਕੁਆਲੀਫਾਈ ਸੋ ਉਹਦੇ ਮੈਂ ਦੱਸ ਦਿੰਦਾ ਕਿ ਉਹ ਲੋਕਾਂ ਨੂੰ ਡਿਟਰ ਕਰਨ ਲਈ ਜੋ ਕਿ ਸਿਸਟਮ ਨੂੰ ਅਬਿਊਜ਼ ਕਰ ਰਹੇ ਸਟੇਟਲੈਸ ਦੀ ਅਸੀਂ ਚੇਂਜ ਬਣਾ ਰਹੇ ਹਾਂ ਇਸ ਲਈ ਤਾਂ ਹੀ ਸ਼ੋਰ ਹੋਵੇ ਕਿ ਜਿਹਨਾਂ ਨੂੰ ਜੈਨੂਇਨ ਹੈ ਸਟੇਟਲੈਸ ਉਹਨਾਂ ਨੂੰ ਹੀ ਸਟੇਟਲੈਸ ਜੋ ਹੈਗਾ ਅਹੁਦਾ ਮਿਲੇ ਬੰਦੇ ਨੂੰ ਇਹ ਦਿਖਾਉਣਾ ਪਵੇਗਾ ਐਪਲੀਕੈਂਟ ਨੂੰ ਕਿ ਉਹਨਾਂ ਨੇ ਨੈਸ਼ਨੈਲਿਟੀ ਲੈਣ ਦੀ ਕੋਸ਼ਿਸ਼ ਕੀਤੀ ਹੈ ਰਾਈਟ ਆਫ ਰੈਜ਼ੀਡੈਂਸ ਕਿਸੇ ਹੋਰ ਮੁਲਕ ਵਿੱਚ ਸੋ ਜਿਹੜਾ ਲੋਕ ਸਟੇਟਲੈਸ 'ਤੇ ਅਪਲਾਈ ਕਰਦੇ ਹੁਣ ਉਹਨਾਂ ਨੂੰ ਸਾਬਤ ਕਰਨਾ ਪੈਣਾ ਜੀ ਕਿ ਅਸੀਂ ਨੈਸ਼ਨੈਲਿਟੀ ਵੀ ਲੈਣ ਦੀ ਕੋਸ਼ਿਸ਼ ਕੀਤੀ ਆ ਐਂਡ ਕਿ ਅਸੀਂ ਉੱਥੇ ਰੈਜ਼ੀਡੈਂਸ ਦਾ ਰਾਈਟ ਵੀ ਲੈਣ ਦੀ ਕੋਸ਼ਿਸ਼ ਕੀਤੀ ਹੈ ਬਿਫੋਰ ਬੈਨੀਫਿਟ ਫਰੋਮ ਸਟੇਟਲੈਸ ਲੀਵ the government is clear that we will not tolerate those who seek to play the system to remain in the UK although in translation that's not government saaf hai UK di sarkar ke assi bardasht nahi karunge oh log jo stateless da fayda uthaun di koshish karke itthe rehne di koshish kar rahe ho so that's one of the main changes right at the end inna ne likha si baki main changes to baad so vich inna ne kasod ditta hai ਦੇਖੋ ਲੂਪ ਹੋਲ ਨੂੰ ਤਾਂ ਬੰਦ ਇਹਨਾਂ ਨੇ ਕਰਨਾ ਹੀ ਕਰਨਾ ਹੈਗਾ ਆ ਸੋ ਉਹ ਤਾਂ ਕੁਦਰਤੀ ਖੁੱਲ ਗਿਆ ਉਹਨਾਂ ਨੇ ਕੋਸ਼ਿਸ਼ ਕਰਨੀ ਕਿ ਉਹ ਬੰਦ ਹੋਵੇ ਸੋ ਇਸ ਚੀਜ਼ ਮੈਂ ਅੱਗੇ ਵੀ ਕਿਹਾ ਸੀ ਇਹਨਾਂ ਨੇ ਇਹੀ ਕਰਨਾ ਕਿ ਕੋਸ਼ਿਸ਼ ਕਰਨੀ ਕਿ ਬੰਦ ਹੋਵੇ ਇਹਨਾਂ ਦਾ ਇੰਡੀਆ ਨਾਲ ਵੀ ਹੁਣ ਸਮਝੌਤਾ ਚੱਲ ਰਿਹਾ ਦੇਖੋ ਕੀ ਬਣਦਾ ਇਹਨਾਂ ਨੇ ਵਿਜੇ ਮਾਲੀਆ ਸਾਹਿਬ ਨੂੰ ਤਾਂ ਕਹਿ ਦਿੱਤਾ ਕਿ ਜਾਓ ਅਤੇ ਇੰਡੀਆ ਦੀ ਇੱਕ ਮੰਗ ਸੀਗੀ ਸੋ ਉਹ ਹੋਏ ਹੁਣ ਇਹਨਾਂ ਵਿੱਚ ਆਪਸ ਵਿੱਚ ਡੀਲ ਹੋ ਜਾਣਾ ਆ ਮੋਦੀ ਜੀ ਨੇ ਲੱਗਦਾ ਕਿ ਸਹਿਨ ਕਰ ਦੋਗੇ ਕਿ ਹਾਂਜੀ ਕੱਚਿਆਂ ਨੂੰ ਭੇਜ ਦਿਓ ਸਾਡਿਆਂ ਨੂੰ ਇੱਕ ਇਹਨਾਂ ਨੇ ਕਿਹਾ ਦੱਸ ਮੈਂ ਦੋ ਇਹਨਾਂ ਨੇ ਨਵੀਆਂ ਚੀਜ਼ਾਂ ਸ਼ੁਰੂ ਕੀਤੀਆਂ ਜਿਹੜੇ ਗ੍ਰੈਜੂਏਟ ਆਂਟਰਪ੍ਰਨਰਸ ਆ ਉਹਨਾਂ ਲਈ ਇਹਨਾਂ ਨੇ ਇੱਕ ਇਨੋਵੇਟਿਵ ਸਕੀਮ ਵੀ ਸ਼ੁਰੂ ਕੀਤੀ ਆ ਇੱਕ ਸਟਾਰਟਅਪ ਸਕੀਮ ਸ਼ੁਰੂ ਕੀਤੀ ਆ ਸੋ ਇਨ ਟੀਅਰ 1 ਦੇ 2 ਨਿਊ ਵੀਜ਼ਸ ਸਟਾਰਟਅਪ ਐਂਡ ਇਨੋਵੇਟਰ ਬਟ ਉਹ ਪੁਆਇੰਟਸ ਬੇਸਡ ਨਹੀਂ ਹੈਗੇ ਸੋ ਉਹਨਾਂ ਵਿੱਚ ਜੈਨੂਇਨ ਬੇਸਡ ਤੇ ਪੇਪਰ ਬੇਸਡ ਐਪਲੀਕੇਸ਼ਨ ਹੋਗਾ ਇਟਸ ਨਾਟ ਅ ਪੁਆਇੰਟਸ ਬੇਸਡ ਐਪਲੀਕੇਸ਼ਨ ਐਂਡ ਉਹਨਾਂ ਦੀ ਡਿਟੇਲਸ ਜਿੱਦਾਂ ਆਊਗੇ ਤਾਂ ਤੁਹਾਨੂੰ ਦੱਸਾਂਗੇ ਇਹ ਕੱਲੀ ਤਾਂ ਚੇਂਜਿਸ ਹੋਈਆਂ ਯੈਸਟਰਡੇ ਦੇ ਮੇਡ ਦ ਚੇਂਜਿਸ ਟੂ ਦੈਟ ਰਾਈਟ ਓਕੇ ਲੈਟਸ ਹੈਵ ਅ ਲੁੱਕ ਕਿ ਤੁਹਾਡੇ ਮੈਸੇਜਿਸ ਕੀ ਆ ਬਾਕੀ ਜਿਹਨਾਂ ਨੇ ਫੋਨ ਕਰਨਾ ਕਰ ਲਓ ਜੀ ਮਿੰਟ 40 ਰਹਿ ਗਏ Sunny, the message, okay, can you say hello to my 7-year-old daughter, baby girl, Ria? So, hi, Ria. Oh, she's probably sitting there thinking, oh my God, the man on the TV said hello to me. Yeah, the man on the TV said hello to you. So, hi. And Jinnevi, little kids there, and babies there watching the show, been forced to watch it because their mums are watching it and dads are watching it. Hello. Hello to you. Right, if you want your message read out, just Facebook message me, tweet me, and I'll read it out. I know there's a lot of birthday messages. Missed one a couple of weeks ago. Harry Hogan, happy birthday to you. Happy birthday. Right, what's coming up on the calendar? Lok pochdeya bhaji, next week the thodi movements ki hai. Next week ji, Monday afternoon to main Southall daftar hai. Tuesday, Birmingham, Wednesday, Friday, South Alia. Baki shows ho rahi hain, Amrit Maan diyan, Bai Teinu, utthe bhi milunga, utthe bhi hosting karni hai. Jasmine Sandler's da bhi show ho rahi hain, utthe bhi hosting karni hai. Monday, I'm on the BBC Asia Network. Jita hunna ya. So, I'm on that. Ah, God. ਟੀਅਰ 2 ਵਿੱਚ ਚੇਂਜਿਸ ਇਹਨਾਂ ਨੇ ਵੀ ਬਣਾਈਆਂ ਹੈਗੀਆਂ ਕਿ ਉਹਨਾਂ ਵਿੱਚ
ਉਦਾਂ ਤਾਂ ਸੈਲਰੀ ਦਾ ਰੱਖਿਆ ਨਾ ਕਿ 35,000 ਕਮਾਉਣਾ ਪੈਂਦਾ ਟੀਅਰ 2 ਵਰਕ ਪਰਮਿਟ ਦੇ ਵਿੱਚ, ਇਹਨਾਂ ਨੇ ਐਗਜ਼ੈਂਪਸ਼ਨ ਬਣਾਤੀ ਨਰਸਿਸ ਨੂੰ, ਟੀਚਰਸ ਨੂੰ ਐਂਡ ਪੈਰਾਮੈਡਿਕਸ ਨੂੰ. ਸੋ ਦੇ ਵਿਲ ਬੀ ਨੋ ਮਿਨੀਮਮ ਸੈਲਰੀ ਰਿਕੁਆਇਰਮੈਂਟ ਔਨ ਦੈਟ. The salary exemption will apply to that. That will apply to all nurses, paramedics, medical radiographers, secondary school teachers whose subjects are in maths, physics, chemistry, computer science, and Mandarin. So, and nurses nu pay inna nahi rakhya ki minimum salary jo hai 35,000 wali, aur NHS nu ode vich inna ne help karne di koshish kiti hai. And that's a good change, I would think. That's a good change. Right, ਹੁਣ ਕਾਲਰ ਆਈ ਹੈ ਤਾਂ ਦੇਖ ਲੈ ਕੌਣ ਹੈ ਲਾਈਨ ਤੇ. ਹੈਲੋ ਹੈਲੋ ਜੀ, ਸਤਿ ਸ੍ਰੀ ਅਕਾਲ ਭਾਜੀ. ਸਤਿ ਸ੍ਰੀ ਅਕਾਲ ਜੀ. ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ. ਕੱਟ ਹੋ ਗਿਆ, ਫਿਰ ਕਰ ਲਾ ਵੀਰੇ. ਹਾਂਜੀ, ਜਦੋਂ ਤੁਸੀਂ ਫੋਨ ਕਰਦੇ ਹੁੰਦੇ ਆ ਆਪਣੀ, ਤੁਸੀਂ ਟੀਵੀ ਦੀ ਆਵਾਜ਼ ਘੱਟ ਕਰ ਦਿਆ ਕਰੋ, ਨਹੀਂ ਤਾਂ ਫਿਰ ਉਹੀ ਗੂੰਜਦੀ ਰਹਿੰਦੀ ਪਿੱਛੇ, ਤੇ ਫਿਰ ਅੱਧਾ ਟਾਈਮ ਤਾਂ ਹੈਲੋ ਹੁੱਲੋ ਚ ਹੀ ਨਿਕਲਦਾ ਰਹਿੰਦਾ. ਭਾਜੀ ਯੂਰਪ ਬਾਰੇ ਕੁਛ ਦੱਸੋ. ਕੀ ਦੱਸਾਂ ਜੀ, ਹਾਲੇ ਤਾਂ ਕੁਛ ਤੈਅ ਹੀ ਨਹੀਂ ਹੋਇਆ, ਤੇ ਦਿਨ ਰਹਿ ਗਏ ਥੋੜ੍ਹੇ. ਓਨੀ ਦਿਨ ਕਿੰਨੇ ਹੋਏ, 8 ਹੋ ਗਏ, 21 ਦਿਨ ਰਹਿ ਗਏ, 3 ਹਫ਼ਤੇ. ਪਤਾ ਲੱਗ ਜਾਣਾ ਜੀ ਉੱਥੇ ਯੂਰਪ ਦਾ, ਜਿੰਨਾ ਤੁਹਾਨੂੰ ਪਤਾ ਓਨਾ ਸਾਨੂੰ ਪਤਾ. ਅਗਲੇ ਹਫ਼ਤੇ ਵੋਟ ਪੈਣੀ ਆ ਪਾਰਲੀਮੈਂਟ ਦੇ ਵਿੱਚ, ਜੋ ਡੀਲ ਲੈ ਕੇ ਆਈ ਦੁਬਾਰਾ ਟਰੀਜ਼ਾ ਮੇ, ਉਹਦੇ ਬਾਰੇ ਹੋਣੀ ਆ. ਜੇ ਉਹ ਪਾਸ ਹੋ ਗਿਆ ਤਾਂ ਡੀਲ ਹੋ ਜਾਣਾ, ਜੇ ਨਹੀਂ ਤਾਂ ਫਿਰ ਹੁਣ ਕੁਛ ਪਤਾ ਨਹੀਂ ਕਿ ਹੋਣਾ. ਉੱਦਾਂ ਅੱਜ ਬਿਆਨ ਆਏ ਟਰੀਜ਼ਾ ਮੇ ਦੇ ਕਿ ਜੀ MPਆਂ ਨੂੰ ਕਹਿ ਰਹੀ ਹੈ ਕਿ ਦੇਖੋ ਜੇ ਤੁਸੀਂ ਮੇਰਾ ਡੀਲ ਨਹੀਂ ਬੈਕ ਕਰਦੇ ਤਾਂ ਹੋ ਸਕਦਾ ਬ੍ਰੈਗਜ਼ਿਟ ਹੋਵੇਗਾ ਨਾ. ਸੋ ਹੁਣ ਨੈਕਸਟ ਵੀਕ ਪਤਾ ਲੱਗਣਾ, ਕਰੂਸ਼ਲ ਜੋ ਹੋਣੀ ਆ ਵੋਟ ਹੋਣੀ ਆ ਨੈਕਸਟ ਵੀਕ. ਦੇਖੋ ਨੈਕਸਟ ਵੀਕ ਤੋਂ ਬਾਅਦ ਕੀ ਬਣਦਾ. ਹੁਣ ਅਸੀਂ ਆਉਂਦੇ ਕਾਲਰ ਵੱਲ ਤਾਂ ਦੇਖਦੇ ਕੌਣ ਹੈ ਲਾਈਨ ਤੇ. ਹੈਲੋ ਹੈਲੋ ਜੀ, ਸਤਿ ਸ੍ਰੀ ਅਕਾਲ ਜੀ. ਹਾਂਜੀ ਭਾਜੀ, ਗੱਲ ਪੁੱਛਣੀ ਸਿਰਫ ਤੁਹਾਨੂੰ. ਪੁੱਛੋ ਜੀ, ਪੁੱਛੋ. ਹਾਂਜੀ ਭਾਜੀ, ਅਸੀਂ ਜਿਹੜੇ ਯੂਰਪ ਯੂਨੀਅਨ ਤੋਂ ਆਏ ਹੈਗੇ ਆ ਤੇ ਅਸੀਂ ਕਾਰਡ ਅਪਲਾਈ ਕੀਤੇ ਸੀਗੇ ਪ੍ਰੀ ਸੈਟਲਮੈਂਟ ਵਾਲੇ ਨਾ ਇੱਥੇ, ਤੇ ਉਹਨਾਂ ਨੂੰ ਸਾਨੂੰ 2 ਵੀਕਾਂ ਹੋ ਗਈਆਂ ਜਿੱਦਾਂ, ਤੇ ਕੋਈ ਉਹਨਾਂ ਦਾ ਜਵਾਬ ਨਹੀਂ ਆਇਆ ਹੈਗਾ. ਆਨਲਾਈਨ ਅਸੀਂ ਕੀਤੇ ਤੇ ਫੀਸ ਵੀ ਤਾਰ ਦਿੱਤੀ ਹੈਗੀ ਭਾਜੀ. ਹਾਂਜੀ, ਤੇ ਇਹਦਾ ਜਵਾਬ ਭਾਜੀ ਕਿੱਦਾਂ, ਮਾਰਚ ਤੋਂ ਬਾਅਦ ਆਏਗਾ ਜਾਂ? ਮਾਰਚ ਤੋਂ ਬਾਅਦ ਹੀ ਆਊਗਾ ਜੀ, ਕਿ ਉਹਨਾਂ ਨੇ ਜ਼ਿਆਦਾ ਇਹੀ ਕਿਹਾ ਕਿ 30 ਤੋਂ ਬਾਅਦ ਅਪਲਾਈ ਕਰੋ. ਤੀਹ ਤੋਂ ਬਾਅਦ ਵੀ ਪਾਈ ਸਕਦੇ ਸੀ ਜੀ ਉਹ ਤਾਂ ਮੈਂ ਤੁਹਾਨੂੰ ਦੱਸਿਆ ਸੀ ਦੋ ਹਜ਼ਾਰ ਵੀਹ ਤੱਕ ਪੈ ਸਕਦੀ ਹੈ। ਕਾਲੀ ਨਾ ਪਾਓ ਵੀਰੇ, ਕਾਲੀ ਨਾ ਪਾਓ, ਬਾਕੀ ਤੁਹਾਡੇ ਨਾਲ ਹੀ ਆ ਜੀ. ਤੁਸੀਂ ਕਾਲੀ ਦੇਖ ਕੇ ਹੁਣ ਲੈ ਹੀ ਲਿਆ, ਨਾ ਪਾਓ ਕਾਲੀ ਮੇਰਾ ਵੀ. 30 ਤੋਂ ਬਾਅਦ ਕਿਹਾ ਸੀ, 30 ਤੋਂ ਬਾਅਦ ਮਤਲਬ 30 ਤੋਂ ਬਾਅਦ ਹੁੰਦਾ. ਠੀਕ ਹੈ ਭਾਜੀ, ਠੀਕ ਹੈ ਜੀ. ਹਾਂਜੀ ਹਾਂਜੀ, ਠੀਕ ਹੈ ਜੀ, ਥੈਂਕ ਯੂ ਜੀ. ਹੁਣ ਬਾਕੀਆਂ ਨੂੰ ਵੀ ਨਸੀਹਤ ਥੋੜੀ ਲੱਗ ਗਈ ਹੋਊਗੀ, ਨਾ ਕਾਲੀ ਪਾਓ. ਅਗਲੇ ਕਹਿੰਦੇ 30 ਤੋਂ ਬਾਅਦ ਅਪਲਾਈ ਕਰੋ, ਤਾਂ 30 ਤੋਂ ਬਾਅਦ ਹੀ ਅਪਲਾਈ ਹੁੰਦਾ. 30 ਦਾ ਮਤਲਬ 29 ਨਹੀਂ ਹੁੰਦਾ, ਪਿਛਲੇ ਮਹੀਨੇ ਦੀ 30 ਨਹੀਂ ਹੁੰਦਾ, 30 ਮਾਰਚ ਤੋਂ ਕਹਿੰਦੇ ਆ. ਉਹਨਾਂ ਨੇ ਫਿਰ ਆਨਲਾਈਨ ਪ੍ਰੋਸੈਸ ਬਣਾ ਦੇਣਾ ਆ. ਹਾਲੇ ਉਹਨਾਂ ਕੋਲ ਕੈਪੇਬਿਲਿਟੀਜ਼ ਨਹੀਂ ਹੈਗੀ, ਉਹ ਤਾਂ ਸਿਰਫ ਟੈਸਟ ਪਾਇਲਟ ਸਕੀਮ ਸੀ ਉਹਨਾਂ ਨੇ ਕੁਛ ਟਾਈਮ ਲਈ ਕੱਢੀ ਸੀ, ਉਹ ਵੀ ਕਿਸੇ ਸਰਟਨ ਮੁਲਕਾਂ ਵਾਲਿਆਂ ਨੂੰ. ਸੋ ਉਹ ਉਹਨਾਂ ਨੇ ਆਪਣੀ ਸਕੀਮ ਟੈਸਟ ਕਰ ਲਈ. ਇਹਦਾ ਮਤਲਬ ਇਹ ਨਹੀਂ ਕਿ ਟੈਸਟ ਆ ਤਾਂ ਅਗਲੇ ਦੇ ਐਂ ਦੇ ਦਿਓ ਬਾਂਹ ਪੂਰੀ, ਅਗਲਾ ਰਾਟ ਪਾਵੇ. ਤੋ ਕੁਛ ਉਹ ਕਿਰਪਾ ਕਿਰਪਾ ਕਰੋ, ਕਿਰਪਾ ਥੋੜ੍ਹੀ ਦਇਆ ਕਰੋ, ਰਹਿਮ ਕਰ ਲਈਦਾ ਥੋੜ੍ਹੇ ਜਿਹਾ. ਮਾਲੇ ਮੁਫਤ ਦਿਲੇ ਬੇਰਹਿਮ, ਕਾਹਨੂੰ ਤੁਸੀਂ ਆਪਣੇ ਕੇਸ ਵੀ ਖਰਾਬ ਕਰਦੇ ਹੋ, ਤੁਸੀਂ ਸਿਸਟਮ ਵੀ ਖਰਾਬ ਕਰ ਦੇਣੀ, ਸਿਸਟਮ ਵੀ ਖਰਾਬ. ਉਹਦਾ ਆਧਾਰ ਮੈਂ ਤੁਹਾਨੂੰ ਦੇ ਦਿੰਦਾ. ਇੰਨਾ ਡਰ ਪਿਆ ਨਾ ਬ੍ਰੈਗਜ਼ਿਟ ਕਰਕੇ, ਬ੍ਰਿਟਿਸ਼ ਵਾਲੇ ਆਪਣੇ ਜਿਹਨਾਂ ਕੋਲ 6 ਮਹੀਨੇ ਰਹਿ ਗਏ ਲੈਸ ਪਾਸਪੋਰਟ ਤੇ, ਕਿਸੇ ਮੈਗਜ਼ੀਨ ਨੇ ਛਾਪਤਾ ਕਿ ਨਹੀਂ ਇਹਨਾਂ ਦੇ ਪਾਸਪੋਰਟ ਵੈਲਿਡ ਨਹੀਂ ਹੋਣੇ, ਉਹੀ ਕੱਲ ਇਹਨਾਂ ਨੇ ਅਪਲਾਈ ਕਰ ਕਰਕੇ ਪਾਸਪੋਰਟ ਦੀ ਵੈਬਸਾਈਟ ਹੀ ਫੇਲ ਕਰ ਦਿੱਤੀ. HM ਪਾਸਪੋਰਟ ਸਰਵਿਸ ਦਾ ਹੋ ਵੈਬਸਾਈਟ ਕ੍ਰੈਸ਼ ਯੈਸਟਰਡੇ, ਕਿਸੇ ਦਾ ਪਾਸਪੋਰਟ ਨਹੀਂ ਕਲੀਅਰ ਹੋਣਾ ਫੋਰ ਅ ਫਿਊ ਡੇਜ਼ ਨਾ, ਦਾ ਹੋ ਫਿੰਗ ਹੈਸ ਬੀਨ ਕਲੌਕਡ ਅਪ. ਅੱਜ ਤੁਸੀਂ ਪੜ੍ਹ ਲਿਓ ਖਬਰ ਹੈ ਅਖਬਾਰ ਦੀ, ਦਾ ਹੋ ਸਿਸਟਮ ਕ੍ਰੈਸ਼ਡ.
ਜਿਨ੍ਹਾਂ ਨੇ ਵਿਚਾਰੇ ਨੇ ਸਹੀ ਐਮਰਜੈਂਸੀ ਵਿੱਚ ਪਾਸਪੋਰਟ ਰਿਨਿਊ ਕਰਨੇ ਸੀ ਉਹਨਾਂ ਦੇ ਵੀ ਨਹੀਂ ਹੋਏ। ਸੋ ਜੋ ਇਹ ਕਹਿੰਦੇ ਹੁੰਦੇ ਬਾਕੀ ਦਾ ਸੁਣ ਲਿਆ ਕਰੋ, ਪੂਰੀ ਗੱਲ ਸੁਣ ਲਿਆ ਕਰੋ, ਟੁੱਟ ਕੇ ਨਾ ਪੈ ਜਾਇਆ ਕਰੋ। ਜਿੱਦਾਂ ਸਾਡੀ ਬੀਬੀਆਂ ਪੈਂਦੀਆਂ ਜਦੋਂ ਫਰੂਟ ਦੀ ਟਰਾਲੀ ਆਉਂਦੀ ਨਾ ਵਿਆਹ 'ਤੇ ਤਾਂ ਟੁੱਟ ਕੇ ਪੈ ਜਾਂਦੀਆਂ, ਅਤੇ ਜਿੱਦਾਂ ਲੇਡੀਜ਼ ਡੂ ਵੈਨ ਦੇ ਸੀ ਦਾ ਚੋਕਲੇਟ ਫਾਉਂਟੇਨ ਵੈਡਿੰਗ, ਟੁੱਟ ਕੇ ਪੈ ਜਾਂਦੀਆਂ ਜੀ, ਖਾਣੀ ਨੂੰ ਇੰਨੇ ਦੀਦਾ ਹੀ ਨਹੀਂ, ਫਾਉਂਟੇਨ ਦਾ ਤਾਂ ਹੋਰ ਕੁਛ ਹੀ ਬਣਾ ਦਿੰਦੀਆਂ। ਸੋ ਟੁੱਟ ਕੇ ਨਾ ਪੈ ਜਾਇਆ ਕਰੋ ਹਲੇ, ਉਹ ਕਹਿੰਦੇ 30 ਤੋਂ ਬਾਅਦ ਨਾਈਸ ਨਾਈਸ ਹੋ ਜੂਗਾ। ਹਾਂ, ਅਗਲੇ ਨੇ ਮਸ਼ੀਨਾਂ ਫੇਲ ਕਰਤੀਆਂ, they ain't got time, they said it's a pilot scheme, don't apply to the 30th now. ਤੁਸੀਂ ਕੰਮ ਖਰਾਬ ਕਰਨਾ ਸਾਰਾ, ਅੱਗੇ ਘਸਵਾਉਣ ਪਿਆ। ਮੈਨੀ ਦਾ ਮੈਸੇਜ ਆਇਆ, ਮੈਨੀ ਸਿੰਘ ਬਾਸੀ, ਪਲੀਜ਼ ਸ਼ੇਅਰ ਆਊਟ ਟੂ ਮਾਈ ਮਮ ਸੁਰਿੰਦਰ ਬਾਸੀ ਫਰੋਮ ਨੋਟਿੰਗਮ, ਸ਼ੀ ਇਜ਼ ਅ ਬਿਗ ਫੈਨ, ਥੈਂਕ ਯੂ ਵੈਰੀ ਮੱਚ, ਥੈਂਕ ਯੂ ਜੀ। ਚਲੋ ਜੀ, ਸੁਰਿੰਦਰ ਬਾਸੀ ਤੁਹਾਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਮੇਰੇ ਕੋਲ। ਹੁਣ ਅਸੀਂ ਕਾਲ ਵੱਲ ਜਾਂਦੇ ਹਾਂ ਅਤੇ ਦੇਖਦੇ ਹਾਂ ਕੌਣ ਹੈ ਲਾਈਨ 'ਤੇ। ਹੈਲੋ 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 ਸਪੀਕਿੰਗ ਟੂ ਹਰਜਪ, ਯੈਸ ਯੂ ਆਰ। Hello Harjap, nice talking to you. Thank you. I've got a few couple of questions if you don't mind. Right. I have a British passport. Yeah. Which I got last year. Yeah. But I had my permanent residency through EEA. Right. In 2010. Right. I had a baby boy in 2008. Yeah. Does he qualify for a British nationality, or do I have to do something to register or anything like that? You have to apply for, if at the time he was born you didn't have indefinite, yourself and your wife, neither of you had indefinite, then he would have got the nationality which you had. What nationality does he have at the moment? He's a Slovakian nationality. Right. Now that you've become British, yeah, he can apply to register. So he has to apply for registration. Okay. Yeah. Do you know how much does it cost? Is it a lot of money? That's on the Home Office website. Yeah, it does cost money. Okay. And you know, because few of my friends, family friends, they were saying that if you, you know, if as long as you've lived in this country for five, six years, you can straight away apply for a passport, British passport. Is that right? Not myself, I'm talking about my son. No, you can't apply straight away for a passport because at the time he was born, none of you had indefinite. Okay. Yeah. At the time he was born, were you indefinite? No. No. Your wife wasn't indefinite either, right? No, she's still not. She's still a... Well, there you go. And you know, and I had, another son 2 years ago. At that time, I had this permanent residency. Do you think he qualifies? Yeah, he can apply for a British passport. He can. Yeah. Excellent, Harjap. Love listening to you. Thanks, I'm addicted to your shows. Thank you. You do excellent work, brother. Thank you very much. Thank you, boss. Thank you. Hanji. Dekho. Jay. ਤੁਹਾਡੇ ਬੱਚੇ ਹੁੰਦੇ ਆ ਤਾਂ ਉਸ ਵੇਲੇ ਤੁਸੀਂ ਵੀਜ਼ਿਆਂ 'ਤੇ ਆ, ਅਤੇ ਜਦੋਂ ਬੱਚੇ ਦਾ ਇੱਕ ਪੇਰੈਂਟ ਇੰਡੈਫਨਿਟ ਹੋ ਜਾਵੇ ਜਾਂ ਬ੍ਰਿਟਿਸ਼ ਹੋ ਜਾਵੇ, ਉਸ ਤੋਂ ਬਾਅਦ ਬੱਚਾ ਵੀ ਬ੍ਰਿਟਿਸ਼ ਬਣ ਸਕਦਾ ਹੈ, ਪਰ ਉਹਨੂੰ ਰਜਿਸਟਰ ਕਰਨਾ ਪੈਂਦਾ, ਰਜਿਸਟ੍ਰੇਸ਼ਨ ਕਰਨੀ ਪੈਂਦੀ ਆ। ਦੈਟਸ ਰਫਲੀ ਜੋ ਸੀਗੇ, ਜੋ ਪਿਛਲੇ ਕਾਲਰ ਸੀ ਉਹਦੇ ਬਾਰੇ ਸੀਗੇ। ਜਦੋਂ ਬੱਚੇ ਦਾ ਇੱਕ ਪੇਰੈਂਟ ਪੱਕਾ ਹੋ ਜਾਵੇ ਤਾਂ ਫਿਰ ਉਸ ਤੋਂ ਬਾਅਦ ਬੱਚਾ ਰਜਿਸਟਰ ਕਰ ਸਕਦਾ ਸਟ੍ਰੇਟ ਅਵੇ, ਭਾਵੇਂ ਉਹ ਬੱਚਾ ਇੱਕ ਦਾ ਹੋਵੇ ਭਾਵੇਂ ਦੋ ਦਾ ਹੋਵੇ, ਐਸ ਲੌਂਗ ਐਸ ਵਨ ਪੇਰੈਂਟ ਹੈਜ਼ ਗੈਟਸ ਇਨਡੈਫਿਨਿਟ। ਦਿਨੇਸ਼ ਦਾ ਮੈਸੇਜ ਆਇਆ, ਹਾਏ ਭਾਜੀ, ਹੈਪੀ ਵਾਕ, ਕੈਨ ਯੂ ਪਲੀਜ਼ ਸੇ ਹੈਲੋ ਟੂ ਮਾਈ ਡੋਟਰ ਮੰਨਤ, ਸ਼ੀ ਇਜ਼ 8 ਈਅਰਸ ਓਲਡ ਐਂਡ ਯੂ ਵਾਚਿੰਗ ਯੋਰ ਪ੍ਰੋਗਰਾਮ ਵਿਦ ਅਸ। ਭਾਜੀ ਥੈਂਕ ਯੂ ਵੈਰੀ ਮੱਚ, ਹਾਏ ਮੰਨਤ, ਹਾਏ, ਦੇਰ ਯੂ ਗੋ, ਹੋਪ ਯੂ ਵੇਵਿੰਗ ਬੈਕ, ਇਟਸ ਗੁੱਡ ਦੈਟ ਆਲ ਦ ਕਿਡਸ ਵੇਵ ਬੈਕ ਵੈਨ ਆ ਵੇਵ। ਭਾਜੀ ਲੁਕਿੰਗ ਵੈਰੀ ਹੈਂਡਸਮ ਇਨ ਬਲੈਕ ਜੈਕਟ, ਉਹ ਤਾਂ ਲੱਗਣਾ ਹੀ ਆ ਭਾਜੀ, ਹੁਣ ਬਰਬਰੀ ਦੀ ਜੈਕਟ ਪਾਈ ਹੋਈ ਅਸੀਂ, ਮਸੀਹ ਪਾਈ ਆ, ਭਾਗਾਂ ਨਾਲ ਮਸੀਹ ਸਾਡੇ ਘਰ ਆਈ।
ਸੁਰੇਸ਼ ਦਾ ਮੈਸੇਜ ਆਇਆ ਹਾਂ ਭਾਜੀ ਲੁਕਿੰਗ ਡੈਸ਼ਿੰਗ ਟੁਡੇ ਟ੍ਰਾਈ ਇਨ ਬਾਲੀਵੁੱਡ ਉਹ ਕਰ ਚੁੱਕੇ ਜੀ ਦੋ ਫਿਲਮਾਂ ਹੁਣ ਜਿੰਮੀ ਹੋਣਾ ਜਿੰਮੀ ਭਾਈ ਨਾਲ ਤਾਂ ਕਰ ਚੁੱਕੇ ਹਾਂ ਫਿਲਮਾਂ ਨੀਰੂ ਨਾਲ ਤਾਂ ਹੁਣ ਹੁਣ ਤਾਂ ਵੀਜ਼ੇ ਲਾਉਣ 'ਤੇ ਆਇਆ ਹਾਂ ਬ੍ਰੈਗਜ਼ਿਟ ਪਹਿਲਾਂ ਸਾਂਭ ਲਈਏ ਜੇ ਅਸੀਂ ਬਾਲੀਵੁੱਡ 'ਚ ਚਲ ਗਏ ਤੁਹਾਡਾ ਕੋਈ ਹੋਊ ਹਾਂ ਪਹਿਲਾਂ ਦੇਖ ਲਈਏ ਇੱਕ ਸਮਾਨ ਕੀ ਪੈਂਦਾ ਇਸ ਮੰਥ ਜੋ ਹੈਗਾ ਇਹ ਕਰੂਸ਼ਲ ਮੰਥ ਆ ਦਿਸ ਐਂਡ ਏਪ੍ਰਿਲ ਦੀਜ਼ ਆਰ ਅ ਕਰੂਸ਼ਲ ਮੰਥ ਡਿਫਾਈਨਿੰਗ ਇਨ ਦਿਸ ਕੰਟਰੀਜ਼ ਹਿਸਟਰੀ ਇਸ ਮੁਲਕ ਦੇ ਇਤਿਹਾਸ ਵਿੱਚ ਇਹ ਕਰੂਸ਼ਲ ਮੰਥਸ ਆ ਐਨੀਥਿੰਗ ਇਨ ਆਰ ਲਾਈਫ ਟਾਈਮ ਦੀਜ਼ ਆਰ ਕਰੂਸ਼ਲ ਮੰਥਸ ਜੋ ਹੋਣ ਜਾ ਰਿਹਾ ਨਾ ਇਹ ਕਦੇ ਹੋਇਆ ਨਹੀਂ ਇਤਿਹਾਸ ਵਿੱਚ ਸੋ ਇਹ ਦੇਖਣ ਵਾਲੀ ਚੀਜ਼ ਹੈ ਜੀ ਕਿ ਇਹਦਾ ਇੰਪੈਕਟ ਕੀ ਬਣੂਗਾ ਇਹਦਾ ਕੀ ਹੋਣਾ ਕੀ ਨਹੀਂ ਕੀ ਕੀ ਚੀਜ਼ਾਂ 'ਤੇ ਅਫੈਕਟ ਹੋਣਾ ਕਿਹਨਾਂ ਨੂੰ ਅਫੈਕਟ ਕਰਨਾ ਹੈ ਇਟਸ ਕਨਾ ਅਫੈਕਟ ਐਵਰੀਵਨ ਜੇ ਕੋਈ ਸੋਚਦਾ ਨਾ ਬ੍ਰੈਗਜ਼ਿਟ ਇਜ਼ ਨਾਟ ਗੋਇੰਗ ਟੂ ਇੰਪੈਕਟ ਮੀ ਇਟਸ ਕਨਾ ਅਫੈਕਟ ਐਵਰੀਵਨ ਇਨ ਸਮ ਵੇ ਔਰ ਅਨਦਰ ਬੀ ਇਟ ਸਪਲਾਈ ਆਫ ਗੁੱਡਸ ਬੀ ਇਟ ਸਪਲਾਈ ਆਫ ਵਰਕਰਸ ਬੀ ਇਟ ਜੋਬਸ ਆ ਤੁਸੀਂ ਦੇਖ ਹੀ ਰਹੇ ਹਾਂ ਜੀ ਕਿੰਨੇ ਕਾਰ ਮੈਨੂਫੈਕਚਰ ਵਗੈਰਾ ਆਪਣੇ ਪਲਾਂਟ ਕਲੋਜ਼ ਕਰ ਰਹੇ ਆ ਸੋ ਇਟਸ ਐਂਡ ਇਟਸ ਰਿਗਾਰਡਲੈਸ ਆਫ ਵਿਚ ਵੇ ਯੂ ਵੋਟਡ ਦ ਇੰਪੈਕਟ ਇਜ਼ ਗੋਇੰਗ ਟੂ ਹੈਪਨ It might be good, it might be bad. Filhal, there's been no good. Ek cheez, well, the public, I suppose, can say one thing. Pichle jo immigration figures aaye hai, ohde ch eh dikhaya ki Europe to jehde log aake pakke ho rahe hai, oh kat gaye hai. So Europe wale hun itthe zyada pasand nahi karna aunde, oh kat gaye hai. Par baki mulka to jehde aa rahe hai, oh at record highs hai. So it didn't really decrease immigration that much. All they've managed to do is maybe discourage a few Europeans coming here. But all the other countries are saying, Chakko deo kamanu. Right, okay. Chalo ji. Lalo Brexit. Chalo. Main hun thodi Brexit kar raha hu break te jaake. Te milda thanu break to baad. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਐਂਡ ਵੈਲਕਮ ਟੂ ਦ ਸ਼ੋ ਮੇਰਾ ਖਿਆਲ ਕਾਲਰ ਹੈ ਆਨ ਦ ਲਾਈਨ ਸੋ ਲੈਟਸ ਗੋ ਟੂ ਅ ਕਾਲਰ ਅੱਛਾ ਓਕੇ ਓਕੇ ਵੀ ਆਰ ਵੇਟਿੰਗ ਫਾਰ ਯੋਰ ਕਾਲਸ ਚਲੋ ਵਾਟ ਵਾਸ ਆਈ ਸੇਇੰਗ ਓ ਯਾ ਰਾਈਟ ਓਕੇ ਜਸਟ ਬ੍ਰੇਕ ਚ ਮੈਂ ਕਾਫੀ ਇਨਫੋਰਮੇਸ਼ਨ ਡਾਊਨਲੋਡ ਕੀਤਾ ਐਜ਼ ਆ ਡੂ ਰਾਈਟ ਚੂਜ਼ ਇਹਨੂੰ ਪੈਣੀ ਵੋਟ ਟਰੀਜ਼ਾ ਮੇ ਉਹਨਾਂ ਦੀ ਸੋ ਉੱਥੇ ਪਤਾ ਲੱਗਣਾ ਜੀ ਕਿ ਡੀਲ ਐਕਸੈਪਟ ਕੀਤਾ ਜਾਂ ਨਹੀਂ ਕੀਤਾ ਫਿਰ ਪਤਾ ਲੱਗਣਾ ਅਮੇਜ਼ਿੰਗ ਗੱਲ ਇਹਦੀ ਇਹ ਆ ਕਿ ਵੋਟ ਤੋਂ 3 ਸਾਲ ਹੋਣ ਲੱਗੇ ਤਕਰੀਬਨ ਅਤੇ ਇਹਨਾਂ ਕੋਈ ਸਟ੍ਰੈਟਜੀ ਕੋਈ ਪਾਲਿਸੀ ਕੁਛ ਨਹੀਂ ਹੋਇਆ 3 ਸਾਲਾਂ 'ਚ ਦੱਸ ਪੀਪਲ ਆਰ ਰਾਈਟ ਟੂ ਬੀ ਸਕੇਅਰਡ ਮੈਂ ਰੇਡੀਓ 'ਤੇ ਵੀ ਅੱਜ ਇਹੀ ਗੱਲ ਕਰਦਾ ਸੀ ਕਿ ਯੂ ਕਾਂਟ ਜਸਟ ਥਿੰਕ ਸੋ ਵਾਟ ਯੂ ਨੋ ਅਰਥਸ ਨਾਟ ਗੋਇੰਗ ਟੂ ਐਂਡ ਬਟ ਪੀਪਲ ਆਰ ਰਾਈਟ ਟੂ ਬੀ ਸਕੇਅਰਡ ਦਿਸ ਪੀਪਲਸ ਲਾਈਵਲੀਹੁੱਡਸ ਅਬਾਊਟ People have booked holidays to Spain or Europe. You know, they don't know whether what's going to go on. No one really knows ke ho ki reha ki nahi. Udro airline ne dukhi kita pya. Aur Turkmenistan hona ne. Hona da nahi pata lagda ke chal diyan nahi chal diyan. Chalo, hun assi ne call wal to dekh reha kaun hai line te. Hello. Hi there. Hi, Harjap. This is Abdul. Hi. Thanks for taking the call. No problem. Well, basically, I have one query. Go on. My friend was on a tier one visa. Yeah. And when he applied for extension, it was back in 2015, His visa was refused on the grounds that he deceived, so his visa was refused. Okay. So he had to go back to India. Okay. So now he's trying to apply on a tier two visa and to come back to the UK. Okay. And he's worried that whether his application would be refused because of his previous visa history. Yeah, he's right to be worried. Right. Yeah. Is there any other option? If you practice deception, under paragraph 320, they can refuse you. So they probably will. Right. So he shouldn't really be wasting his time. Right. No, he's gone back to India. I understand he's gone back to India, but they can still refuse. They're going to refuse him. All right. Okay. That's like saying, कि मैंने आपके घर आके चोरी की, मैं चला गया, तो मैं फिर आ जाऊँ चोरी करने के लिए. Right.
अब चोर को बारेंगे दोबारा और मैं पूछो क्यों नहीं बारेंगे सर, क्यों नहीं, वो तो भूल हो गई, अब थोड़ी चोरी करूंगा इतने भी नहीं है All right. Thank you very much. No problem. Yeah. So, no chance. Thank you very much. Okay. Let's have a look. Message thode aa rahe hai. Deception which jehde log refuse hoye ji, unna de enne case ulje ho, ban lagge ho, ਵਿਆਹ ਕਰਾ ਕੇ ਨਿਆਣੇ ਕਰਾ ਕੇ ਬਣੀ ਉਹ ਉਹਨਾਂ ਨੂੰ ਵੀਜ਼ੇ ਮਿਲ ਰਹੇ, ਮੁਸ਼ਕਿਲ ਹੋ ਗਿਆ, ਤਿੰਨ ਤਿੰਨ ਚਾਰ ਚਾਰ ਸਾਲ ਕੇਸ ਲਟਕਦੇ ਆ। ਰਾਈਟ, ਉਹ ਇਹ ਤਾਂ ਬਾੜ ਕੇ ਪਛਤਾਉਂਦੇ ਆ, ਟਫ ਟਾਈਮ। Harjap Bhangal, hi Harjap, can you do a shout out to Kamal aka Hotman? Tell him to cheer up from Paulie and the Spurs gang. We love you, Kamal. There you go. He's a Spurs supporter. Well, there you go. Good taste, right? Balwinder, the message I have from Doncaster. Hi Harjap, it's Balwinder from Doncaster watching the show. Buddy, we love your dad and love his pure drawbacks, and I'm from Bangar Barowal. Can we request that you do a program with your dad for us? Thanks. Hanji ji, daddy na jarur karunga. Sure, daddy India gaya, ohna nu aalan deo. Phir dono baith ke show karange. Phir main ohnu sawal puchu. Haan, kai kai. Badhiya, badhiya. So Twitter te aaya siga message. Thank you very much. Jo log Twitter te follow karde ha. ਭਾਜੀ ਤੁਹਾਡਾ ਯੂਟਿਊਬ ਚੈਨਲ ਕੀ? ਯੂਟਿਊਬ ਚੈਨਲ ਮੇਰਾ ਹਰਜਾਪ ਭੰਗਲ ਆ, ਘਰ ਜਾ ਕੇ ਫਿਰ ਮੈਂ ਸ਼ੋਅ ਅਪਲੋਡ ਕਰਦਾ ਹੁੰਦਾ ਔਨ ਦੈਟ। ਵੈਸੇ ਵੀ ਫੇਸਬੁੱਕ ਤੇ ਐਮ ਏ ਟੀ ਵੀ ਚੈਨਲ ਦੇ ਤੁਸੀਂ ਫੇਸਬੁੱਕ ਅਕਾਊਂਟ 'ਤੇ ਜਾਓ, ਦ ਹਾਊਸ ਸ਼ੋ ਇਜ਼ ਗੋਇੰਗ ਲਾਈਵ ਨਾਓ, ਸੋ ਤੁਸੀਂ ਦੇਖ ਸਕਦੇ ਹੋ ਸ਼ੋਅ ਨੂੰ। ਯੂ ਕੈਨ ਸੀ ਦ ਹਾਊਸ ਸ਼ੋ ਲਾਈਵ ਯੂਟਿਊਬ, ਫੇਸਬੁੱਕ, ਸਕਾਈ 'ਤੇ ਤਾਂ ਚੱਲਦਾ ਹੀ ਆ, ਆਲ ਅਰਾਊਂਡ ਦ ਵਰਲਡ, ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਇੰਡੀਆ, ਪੁੱਛੋ ਨਾ ਜੀ ਕਿੱਥੋਂ ਕਿੱਥੋਂ, ਸਿੰਗਾਪੁਰ ਕਿੱਥੋਂ ਕਿੱਥੋਂ ਆਉਂਦੇ ਆ ਮੈਸੇਜ, ਯੂਰਪ 'ਚ ਤਕਰੀਬਨ ਬਹੁਤ ਲੋਕ ਦੇਖਦੇ ਆ। ਸੋ ਲਾਈਕ ਆਈ ਵਾਜ਼ ਸੇਇੰਗ, ਬ੍ਰੈਗਜ਼ਿਟ ਦੀ ਵੋਟ ਚੂਜ਼ਦੇ ਪੈਣੀ ਆ, ਬੁੱਧਵਾਰ ਨੂੰ ਥੋੜ੍ਹੀ ਜਿਹੀ ਹੁਣ ਕੀ ਹੁਣ ਪੈਣਾ ਜੀ, ਇੱਥੇ ਤਾਂ ਕਲੇਸ਼ ਹੀ ਪੈਣਾ ਦੀਦਾ, ਇਹ ਤਾਂ ਚੂਜ਼ਦੇ ਕਿਤੇ ਡੀਲ ਹੋ ਜਾਵੇ ਇਹੀ ਅਰਦਾਸ ਕਰੋ, ਵਧੀਆ ਰਹੂਗਾ, ਨਹੀਂ ਤਾਂ ਫਿਰ ਕਾਫੀ ਘਸਮਾਉਣ ਪੈਣਾ ਗਾ। ਚਲੋ ਜੀ, ਹੁਣ ਅਸੀਂ ਆਪਣੇ ਕਾਲਰ ਨਾਲ ਦੇਖਦੇ ਕੌਣ ਹੈ ਲਾਈਨ ਤੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਢਾਈ ਸਾਲ ਦਾ ਹੋ ਗਿਆ, ਮੈਂ ਇੱਥੇ ਹੈਗੀ ਰੈਜੀਡੈਂਸੀ ਜਿੱਦਾਂ ਸਾਲ ਤਾਂ ਲੈ ਕੇ ਚੱਲੋ ਜੀ, ਜਿੱਦਾਂ ਹੁਣ ਬੇਬੀ ਦਾ ਜਿੱਦਾਂ ਬ੍ਰਿਟਿਸ਼ ਪਾਸਪੋਰਟ ਨਾਲ ਕੇ ਗੈਲ ਮੈਂ ਜਿੱਦਾਂ ਮੈਸੇਜ ਦਾ ਮੇਰਾ ਡਿਵੋਰਸ ਨਹੀਂ ਸੀ ਹੋਇਆ ਪਹਿਲਾਂ ਉਹਨਾਂ ਦਾ, ਓਕੇ, ਤੇ ਉਹ ਡਿਵੋਰਸ ਤਾਂ ਨਹੀਂ ਸੀ ਕੋਈ ਚੱਕਰ ਵੀ ਤੇਰਾ ਡਿਵੋਰਸ ਨਹੀਂ ਹੋਇਆ ਤੂੰ ਲਿਵਿੰਗ ਪਾਰਟਨਰ ਦਾ, ਮੇ ਵੀ ਭਾਜੀ ਮੇ ਵੀ, ਜਿੰਨਾ ਤੁਸੀਂ ਘੱਟ ਖਲਾਰਾ ਪਾਓ ਵੀਰੇ ਉਨੀ ਛੇਤੀ ਵੀਜ਼ਾ ਦਿੰਦੇ ਹੈ, ਕਿਉਂਕਿ ਉਹਨਾਂ ਹੁਣ ਜਿਹੜੀ ਮਿਸਿਸ ਸੀ ਉਹਦੀ ਡੈਥ ਹੋ ਚੁੱਕੀ ਆ, ਪਹਿਲੇ ਸੀਗੀ ਕਿਹੜੀ ਤੁਹਾਡੀ ਜੀ? ਹਾਂਜੀ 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 ਠੀਕ ਹੈ, ਤੁਸੀਂ ਵੇਟ ਹੀ ਕਰੋ ਵੀਰੇ, ਹੁਣ ਤਾਂ ਜੋ ਹੈਗਾ ਵੇਟ ਹੀ ਕਰੋ, ਹਾਂਜੀ ਠੀਕ ਹੈ, ਓਕੇ, ਥੈਂਕ ਯੂ। ਵੈਸੇ ਜੇ ਤੁਹਾਡਾ ਬ੍ਰਿਟਿਸ਼ ਬੇਬੀ ਆ ਤਾਂ ਤੁਸੀਂ ਨਵੇਂ ਸਿਸਟਮ ਦੇ ਤਹਿਤ ਛੇਤੀ ਵੀ ਲਾ ਸਕਦੇ ਕੇਸ ਆਪਣਾ, ਜੋ ਹੈਗਾ ਕਈਆਂ ਦਾ ਤਾਂ ਹਫ਼ਤੇ ਹਫ਼ਤੇ 'ਚ ਆ ਜਾਂਦਾ, ਦੋ ਹਫ਼ਤਿਆਂ 'ਚ ਆ ਜਾਂਦਾ, ਸੇਮ ਡੇ ਸਰਵਿਸ ਵੀ ਹੁੰਦੀ ਇਹਦੀ,
ਸੇਮ ਡੇ ਸਰਵਿਸ ਜਾ ਕੇ ਗਾਰੰਟੀ ਨਹੀਂ ਕਿ ਉਹ ਸੇਮ ਡੇ ਹੀ ਵੀਜ਼ਾ ਮਿਲ ਜਾਂਦਾ ਕਈ ਵਾਰੀ ਜੇ ਉਹਨਾਂ ਨੂੰ ਲੱਗਦਾ ਕਿ ਕੇਸ ਕੰਪਲੈਕਸ ਆ ਉਹ ਕਹਿ ਦਿੰਦੇ ਕੋਈ ਗੱਲ ਨਹੀਂ ਹੋਲਡ ਤੇ ਰੱਖਣਾ ਸੀ ਤਾਂ ਫਿਰ ਉਹਨੂੰ ਫਿਰ ਕਈ ਮਹੀਨੇ ਲੱਗ ਜਾਂਦੇ ਆ ਬਟ ਕਈਆਂ ਦੇ ਨਿਕਲ ਗਏ ਸੇਮ ਡੇ ਸਰਵਿਸ ਦੇ ਵਿੱਚ ਔਰ ਐਕਸਟੈਂਸ਼ਨਾਂ ਜੇ ਤੁਸੀਂ ਕਰਦੇ ਆ ਨਾ ਉਹ ਤਾਂ ਮੈਂ ਡੈਫੀਨੇਟਲੀ ਕਹੂੰਗਾ ਕਿ ਤੁਸੀਂ ਸੇਮ ਡੇ 'ਚ ਹੀ ਕਰਾ ਲਿਓ ਜੋ ਸਰਵਿਸ ਹੈਗੀ ਸੁਪਰ ਪ੍ਰੀਮੀਅਮ ਵਾਲੇ 'ਚ ਭਾਵੇਂ ਪੈਸੇ ਜ਼ਿਆਦਾ ਲੱਗਦੇ ਉਹ ਕਰਾ ਲਿਓ ਕਿਉਂਕਿ ਉਹ ਤੁਹਾਡਾ ਵੀਜ਼ਾ ਛੇਤੀ ਆ ਜਾਂਦਾ ਐਕਸਟੈਂਸ਼ਨਾਂ ਦੇ ਖਾਸ ਤੌਰ 'ਤੇ ਤੁਹਾਨੂੰ ਤੁਹਾਡੇ ਕੋਲ ਅੱਗੇ ਵੀਜ਼ਾ ਹੈ ਬੇਬੀ ਦੇ ਬੇਸ 'ਤੇ ਢਾਈ ਸਾਲ ਵਾਲਾ ਤਾਂ ਗਾਹਾਂ ਜਦੋਂ ਐਕਸਟੈਂਡ ਕਰਨਾ ਉਹ ਕਰ ਲਓ ਸੁਪਰ ਪ੍ਰੀਮੀਅਮ ਵਿੱਚ ਉਹ ਫਾਇਦਾ ਹੀ ਆ ਕਿ ਉਹ ਤੁਹਾਡਾ ਵੀਜ਼ਾ ਝੱਟ ਆ ਜਾਂਦਾ ਹਾਂ ਮੇਰਾ ਖਿਆਲ ਇੱਕਦਮ ਮੈਂ ਬੁੱਧਵਾਰ ਹੀ ਲਾਇਆ ਸੀ ਫਰਾਈਡੇ ਉਹਦਾ ਕਾਰਡ ਵੀ ਆ ਗਿਆ ਸੋ ਇਟਸ ਰੀਅਲੀ ਕੁਇਕ ਵੈਨ ਆਈ ਸੇ ਸੁਪਰ ਪ੍ਰੀਮੀਅਮ ਇਟ ਇਜ਼ ਸੁਪਰ ਪ੍ਰੀਮੀਅਮ ਟਰਸਟ ਮੀ ਗਵ ਸਿੰਘ ਸੰਧੂ ਨੂੰ ਵਧਾਈਆਂ ਦੇ ਦਈਏ ਨਵਾਂ ਫੋਨ ਲੈ ਲਿਆ ਬੱਲੇ ਤੇਰੇ ਗਵ ਸਿਆ ਹੁਣ ਪਾਊਗਾ ਪੋਸਟ ਫੇਸਬੁੱਕ ਦੇ ਨਵੇਂ ਫੋਨ ਤੋਂ ਸਰ ਥੈਂਕ ਯੂ ਪਵਿੰਦਰ ਸਿੰਘ ਫਾਰ ਰਿਕੁਐਸਟਿੰਗ ਦੈਟ ਸ਼ਾਟ ਆਊਟ ਪ੍ਰੀਤੀ ਸਿੰਘ ਕੱਲਾ ਦਾ ਮੈਸੇਜ ਆਇਆ ਹਾਏ ਭਾਜੀ ਵੀ ਲਵ ਯੂਰ ਸ਼ੋਅ ਕੈਨ ਯੂ ਪਲੀਜ਼ ਸੇ ਹੈਲੋ ਟੂ ਮਾਈ ਬੋਏ ਨਫ ਪ੍ਰੀ ਹੀ ਕਾਂਟ ਸਟਾਪ ਲਾਫਿੰਗ ਵੈਨ ਹੀ ਵਾਚਸ ਯੂਰ ਸ਼ੋਅ ਹੀ ਫਾਈਂਡਸ ਯੂ ਵੈਰੀ ਫਨੀ ਥੈਂਕਸ ਸੋ ਨਫ ਪ੍ਰੀ ਹੈਲੋ ਹੈਲੋ ਤੁਸੀਂ ਸ਼ੋਅ ਦੇਖ ਰਹੇ ਹਾਂ ਇਨਫੈਕਟ ਜਿੰਨੇ ਵੀ ਤੁਸੀਂ ਖਿਡਸ ਆ ਇਫ ਯੂ ਆਰ ਖਿਡ ਐਂਡ ਯੂ ਅੰਡਰ ਦੀ ਏਜ ਆਫ 10 ਦੈਨ ਇਟਸ ਅ ਬਿਗ ਹੈਲੋ ਟੂ ਯੂ ਐਂਡ ਇਫ ਯੂ ਵੇਵ ਬੈਕ ਦੈਨ ਆਈਲ ਰੀਡ ਯੂਰ ਨੇਮ ਆਊਟ ਐਂਡ ਇਫ ਯੂ ਸੈਂਡ ਗੈਟ ਯੂਰ ਪੇਰੈਂਟਸ ਟੂ ਸੈਂਡ ਮੀ ਅ ਮੈਸੇਜ ਦੈਨ ਆਈਲ ਰੀਡ ਯੂਰ ਨੇਮ ਆਊਟ ਔਨ ਦਾ ਸ਼ੋਅ ਸੋ ਦੇਰ ਯੂ ਗੋ ਸੋ ਥੈਂਕ ਯੂ ਪੇਰੈਂਟਸ ਯੂ ਕੈਨ ਥੈਂਕ ਮੀ ਲੇਟਰ ਫਾਰ ਗਿਵਿੰਗ ਯੂ ਅ ਦੁਖੀ ਐਕਸਟਰਾ 20 ਮਿੰਟਸ ਵੇਅਰ ਯੂਰ ਕਿਡਸ ਆਰ ਗੋਨਾ ਬੱਗ ਯੂ ਰਾਈਟ Alright, let's see. Message to Toddy out here. Bhai, Ireland aaleyan nu Brexit da asar koi pauga? Ireland aaleyan nu koi Brexit da asar nahi paina. Na Ireland aaleyan nu paina, na Ireland aaleyan de spouse nu paina, na Ireland aaleyan de nyanayan nu paina, na Irish passport aaleyan nu paina. Unhan nu Europe to vani koi asar paina, to unhan nu England da vani koi asar paina UK da. So Ireland aaleyan nu bahut bahut vadhaiyan is vele. Irish passport ਵਾਲਿਆਂ ਨੂੰ ਦੇ ਗੋਟ ਦਾ ਬੈਸਟ ਡੀਲ ਗੋਇੰਗ ਨਾਟ ਓਨਲੀ ਹੈਵ ਦੇ ਗੋਟ ਅ ਗੁੱਡ ਡੀਲ ਵਿਦ ਯੂਰਪ ਦੇ ਸਟਿਲ ਇਨ ਯੂਰਪ ਬਟ ਦੇ ਗੋਟ ਦਾ ਬੈਸਟ ਡੀਲ ਵਿਦ ਦੀ ਯੂਕੇ ਸੋ ਆਇਰਲੈਂਡ ਵਾਲਿਆਂ 'ਤੇ ਕੋਈ ਇਫੈਕਟ ਨਹੀਂ ਪੈਣਾ ਜੀ ਬ੍ਰੈਗਜ਼ਿਟ ਦਾ ਸੋ ਆਇਰਲੈਂਡ ਵਾਲੇ ਵਿੱਚ ਜਿੰਨੇ ਵੀ ਆਈ ਤੁਸੀਂ ਤਾਂ ਆਪਣਾ ਫਰਾਈਡੇ ਮਨਾਓ ਬਹੁਤ ਖੁਸ਼ੀ ਨਾਲ 29 ਤਰੀਕ ਨੂੰ ਨਾ ਤੁਸੀਂ ਆਪਣੇ ਪਾਸਪੋਰਟਾਂ ਦੀ ਖਿੱਚ ਖਿੱਚ ਕੇ ਫੋਟੋਆਂ ਜਾਣ ਜਾਣ ਕੇ ਇੱਥੇ ਯੂਕੇ ਵਾਲਿਆਂ ਨੂੰ ਭੇਜਿਓ ਅਤੇ ਕਹੋ ਹਾਂ ਦੇਖੋ ਦੇਖੋ ਜੀ ਦੇਖੋ ਥੋੜੇ ਪਤਾ ਲੱਗੇ So you can imagine everyone in Ireland on the 29th they're going to be going taking photos they're going look at this I've got an Irish passport he's not in Europe anymore low visa ਭਾਈ ਕੀ ਬਣੂਗਾ ਦੇ ਸੇਇੰਗ ਅਬਾਊਟ ਪੀਪਲ ਆਰ ਸੇਇੰਗ ਵਾਟਸ ਗੋਇੰਗ ਟੂ ਹੈਪਨ ਵਿਦ ਦਾ ਵੀਜ਼ਾ ਸਿਸਟਮ ਯੂ ਨੋ ਨੋਬਡੀ ਨੋਜ਼ ਅੰਟਿਲ ਵੀ ਹੈਵ ਅ ਡੀਲ ਨੋਬਡੀ ਨੋਜ਼ ਦਿਸ ਇਜ਼ ਵਾਟ ਇਸ 21 ਡੇਜ਼ ਲੈਫਟ ਟੂ ਬ੍ਰੈਗਜ਼ਿਟ ਐਂਡ ਦੇਰ ਇਜ਼ ਨੋ ਨੋਬਡੀ ਨੋਜ਼ ਵਾਟਸ ਗੋਇੰਗ ਔਨ I saw a guy, my post office gaya as of day, mail karna at the end of the day, you know, sending posts and local visa applications and all that. Maine samne banda in the queue, yeah? I said, tu aa ki karne aa, kehna bhai main truck chalauna. Main kya tu tere hath cha ki hai, kehna international driving license da form hai. Main kya acha, what you can do that? Kehnda hun Brexit to baad eh to shayad chaluge na, main kya haan eh vi gall hai. So he applied for international driving license. Do you know what they gave him? They hand-filled a form out, and with a prick stick, they stuck a passport-sized photograph, and they gave him that document, the international driving license. And I thought we were supposed to be going forward, not 60 years back. Prick stick while you have photos. You're going to have documents with photo glued on with prick stick. There you go. Uh-huh. ਭਾਜੀ ਮੈਂ ਹੋਲੀਡੇ ਜਾਂਦਾ ਪੋਲੈਂਡ ਤੋਂ ਸਪੇਨ ਵਿੱਚ ਇਸ ਮਹੀਨੇ ਓਕੇ ਆ ਮੇਰੀ ਪਾਸਪੋਰਟ ਦੀ ਫਿਨਿਸ਼ ਡੇਟ 22 ਨੂੰ ਹਾਂ ਠੀਕ ਹੈ ਜੀ ਪ੍ਰੋਬਲਮ ਉਹਨਾਂ ਨੂੰ ਸ਼ਾਇਦ ਪੈ ਸਕਦੀ ਜਿਹਨਾਂ ਕੋਲ 6 ਮਹੀਨੇ ਉਹ ਘੱਟ ਆ ਪਾਸਪੋਰਟ 'ਤੇ ਬ੍ਰਿਟਿਸ਼ ਪਾਸਪੋਰਟ 'ਤੇ ਤਾਂ ਹੀ ਤਾਂ ਰਿਨਿਊ ਕਰਨ ਦਿਓ ਲੋਕ ਅਤੇ ਤਾਂ ਹੀ ਤਾਂ ਉਹਨਾਂ ਨੇ ਕ੍ਰੈਸ਼ ਕਰ ਦਿੱਤੀ Right.
Let's have a look on your messages. Vanita sent a message saying, Roger, can you say hello to my mum? She's watching your show. What's your mum's name? Otherwise, what am I going to say? Hi, mum. Now I'll be saying hello to my mum, not yours. If you just message me, then no, that's the other. Why, mummy, no, hello, Kade. Kidding, mummy, no, Baji. Kinia, mummy, I'll take a tear show, they cry. No, that's so. Kitoa, Kito, Kinaya, Tayono, hello, Konga. So, Hanji. ਚਲੋ ਜਿੰਨੀਆਂ ਵੀ ਮੰਮੀਆਂ ਹੈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜਿੰਨੇ ਵੀ ਬਾਪੂ ਆ ਕੋਈ ਗੱਲ ਨਹੀਂ 14 ਮਿੰਟਾਂ 'ਚ ਹਰਜਾਪ ਨੇ ਸ਼ੋਅ ਤੋਂ ਆਫ ਹੋਏ ਨਾ ਤੁਹਾਨੂੰ ਰੋਟੀ ਮਿਲ ਜਾਣੀ ਆ 8:15 'ਤੇ ਇਹ ਤਾਂ ਸਿੱਧੀ ਜਿਹਾ ਹਿਸਾਬ ਆ ਜਾਂ ਤਾਂ ਪਹਿਲਾਂ ਹੀ ਖਾ ਲਿਆ ਕਰੋ 6 ਵਜੇ ਜਾਂ ਫਿਰ 8 ਤੋਂ ਬਾਅਦ ਮਿਲਣੀ ਆ 7:30 ਦੇ ਵਿਚਾਲੇ ਕੁਛ ਨਹੀਂ ਮਿਲਣਾ ਈਵਨ ਰਿਮੋਟ ਕੰਟਰੋਲ ਵੀ ਨਹੀਂ ਮਿਲਣਾ ਤੁਹਾਨੂੰ ਹਾਂਜੀ ਸੰਤੋਸ਼ ਸੰਤੋਸ਼ ਜੀ ਲਓ ਜੀ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ Thank you very much. Chris Sharma, a message aya. Hello, Paji. My children's names are Chris and Jessica, and they love your show. So, hello, Chris and Jessica. This has turned into a kiddie shout out show. Aaj sach banaiya de rahi hai aurtaan nu. Aaj International Women's Day. So, International Women's Day da matlab hunda ke aurtaan nu apne aap vich samman rakhna chahida. Maan rakhna chahida apne aap te. ਆਪਣੇ ਆਪ ਦੇ ਵਿੱਚ ਹਿੰਮਤ ਰੱਖਣੀ ਚਾਹੀਦੀ ਤੇ ਕਰੇਜ ਰੱਖਣੀ ਚਾਹੀਦੀ ਹੈ ਤੇ ਇੰਪਾਵਰ ਕਰਨਾ ਚਾਹੀਦਾ ਇੱਕ ਦੂਜੇ ਨੂੰ ਮਤਲਬ ਔਰਤਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਉਹ ਖੁਦ ਆਪਣੇ ਜੋ ਸਾਰੇ ਕੰਮ ਹੈ ਉਹ ਆਪ ਕਰ ਸਕਣ ਤੇ ਦੂਜਿਆਂ ਨੂੰ ਵੀ ਮਦਦ ਕਰ ਸਕਣ ਇਹ ਜੀ ਬਿਲਕੁਲ ਜੋ ਸਾਡੇ ਸਮਾਜ ਵਿੱਚ ਚੱਲਦਾ ਜੀ ਉਹਨੂੰ ਬਿਲਕੁਲ ਨਾ ਬਿਲੀਵ ਕਰੋ ਸਾਡੇ ਸਮਾਜ ਵਿੱਚ ਪਤਾ ਕੀ ਸਿਖਾਇਆ ਜਾਂਦਾ ਸਾਡੇ ਸਮਾਜ ਵਿੱਚ ਔਰਤ ਨੂੰ ਦੱਸਿਆ ਜਾਂਦਾ ਤੂੰ ਘਰ ਜੋਗੀ ਆ ਤੂੰ ਰੋਟੀਆਂ ਲਾਉਣ ਜੋਗੀ ਆ ਤੂੰ ਨਿਆਣੇ ਬਣਾ ਤੂੰ ਘਰ ਨਿਆਣੇ ਦਾ ਦੇਖਭਾਲ ਕਰ ਬੰਦਾ ਬਾਹਰ ਜਾਓ ਕੰਮ ਤੇ ਜਾਓ ਦੱਸ ਵੂਮੈਨ ਇਜ਼ ਡਾਊਨ ਟ੍ਰੋਡਨ ਐਂਡ ਯੂਜ਼ਡ ਐਜ਼ ਐਨ ਆਬਜੈਕਟ ਪਰ ਐਕਚੁਅਲੀ ਟਾਈਮ ਬਦਲ ਰਹੇ ਆ ਔਰਤਾਂ ਬਾਹਰ ਜਾਂਦੀਆਂ ਕੰਮ ਵੀ ਕਰਦੀਆਂ ਬੱਚਿਆਂ ਨੂੰ ਪੜ੍ਹਾਉਣੀਆਂ ਵੀ ਆ ਐਂਡ ਸਪੈਸ਼ਲ ਇੰਟਰਨੈਸ਼ਨਲ ਵੂਮੈਨ ਡੇ ਟੂ ਦ ਸਿੰਗਲ ਮਦਰਸ ਆ ਰਹੇ ਜਿੰਨੇ ਵੀ ਤੁਸੀਂ ਸਿੰਗਲ ਮਦਰ ਆ ਨਾ ਉੱਥੇ ਮੇਰੀ ਬਹੁਤ ਰਿਸਪੈਕਟ ਆ ਮੇਰਾ ਬਹੁਤ ਸਲੂਟ ਆ ਪ੍ਰਣਾਮ ਆ ਤੁਹਾਨੂੰ ਕਿ ਜੋ ਤੁਸੀਂ ਕੰਮ ਕਰਦੇ ਆ ਸਿੰਗਲ ਪੇਰੈਂਟਸ ਕਿ ਤੁਸੀਂ ਕੰਮ ਵੀ ਕਰਦੇ ਆ ਔਰ ਤੁਸੀਂ ਬੱਚਿਆਂ ਨੂੰ ਵੀ ਪਾਲਦੇ ਆ ਮਾਪੇ ਦਾ ਫਰਜ਼ ਦੋਨੋਂ ਪੂਰਾ ਕਰਦੇ ਆ ਖਾਸ ਤੌਰ 'ਤੇ ਜਿੱਥੇ ਪੇ ਭੱਜ ਜਾਂਦੇ ਆ ਦੂਜਾ ਵਿਆਹ ਕਰਾ ਲੈਂਦੇ ਆ ਉਹ ਤਾਂ ਨਿਆਣੇ ਹੋਰ ਕਰ ਲੈਂਦੇ ਆ ਉਹ ਭੁੱਲੇ ਹੀ ਜਾਂਦੇ ਸੀ ਕਿ ਸਾਡੇ ਪਹਿਲੇ ਨਿਆਣੇ ਹੈਗੇ ਸੋ ਜਿੰਨੇ ਵੀ ਸਿੰਗਲ ਪੇਰੈਂਟ ਆ ਭਾਵਾਂ ਔਰਤ ਆ ਮੇਲ ਆ ਮੇਰਾ ਰਿਸਪੈਕਟ ਜਾਂਦੀ ਆ ਅੰਡਰਸਟੈਂਡ ਯੋਰ ਸਟਰਗਲ ਇਟਸ ਵੈਰੀ ਹਾਰਡ ਐਂਡ ਰਿਸਪੈਕਟ ਯੂ ਚਲੋ ਕਾਲਰ ਨਾਲ ਜਾਂਦੇ ਹਾਂ ਲੈਟਸ ਯੂਜ਼ ਔਨ ਅ ਲਾਈਨ ਮੈਂ ਤੁਹਾਡੇ ਕੋਲ 5 ਕਰ ਗਏ ਛੇ ਹੈਲੋ ਹੈਲੋ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਭਾਜੀ ਭਾਜੀ ਇੱਕ ਸਵਾਲ ਸੀ ਛੋਟਾ ਜਿਹਾ ਪੁੱਛੋ ਕੁੜੀ ਨੂੰ ਵੀਜ਼ਾ ਮਿਲਿਆ ਸੀਗਾ ਹਰਮਨ ਰਾਜ ਦੇ ਬੇਸ ਤੇ ਹਾਂ ਉਹਦੇ ਕੋਲ ਬੇਬੀ ਸੀਗਾ ਇੱਥੇ ਹਾਂ ਉਹਨਾਂ ਨੇ ਨੋ ਪਬਲਿਕ ਫੰਡਸ ਭੇਜਿਆ ਹਾਂ ਤੇ ਸਾਨੂੰ ਕਿਸੇ ਵਕੀਲ ਤੋਂ ਪਤਾ ਲੱਗਿਆ ਸੀ ਕਿ ਜੇ ਤੁਸੀਂ ਕੋਈ ਹੈਗਾ ਆ ਤਰੀਕਾ ਮਤਲਬ ਕਿ ਤੁਸੀਂ ਬੈਨੀਫਿਟ ਵਗੈਰਾ ਵੀ ਅਪਲਾਈ ਕਰ ਸਕਦੇ ਹੋ ਕੋਈ ਕੋਈ ਕਲਾਉਜ਼ ਹੁੰਦਾ ਆ ਇਮੀਗ੍ਰੇਸ਼ਨ ਰੂਲ ਦਾ ਕੁਝ ਆਈ ਡੋਟ ਨੋ ਸਮਥਿੰਗ ਲਾਈਕ ਦਾ ਨਹੀਂ ਜੀ ਨਹੀਂ ਕਰ ਸਕਦੇ ਬੈਨੀਫਿਟ ਅਪਲਾਈ ਕੀ ਲਿਖਿਆ ਵੀਜ਼ੇ ਤੇ ਜੀ ਵੈਲ ਕਾਰਡ ਦਿੱਤਾ ਉਹਨਾਂ ਨੇ ਲਿਖੇ ਪੇ ਜਨੋ ਪਬਲਿਕ ਫੰਡ ਫਿਰ ਉਹਦਾ ਮਤਲਬ ਕੀ ਹੋਇਆ ਵੀਰੇ ਯਾ ਸਿੰਪਲੀ ਜੀ ਨਹੀਂ ਕਰ ਸਕਦੇ ਹਾਂਜੀ ਓਕੇ ਇਹ ਕਾਲਾ ਰੰਗ ਆ ਨਾ ਹਾਂਜੀ ਇਹ ਲਾਲ ਤਾਂ ਨਹੀਂ ਨੀਲਾ ਤਾਂ ਨਹੀਂ No public fund da matlab no public fund hai jehda vakil tenu kehnda ohnu keh tu aap hi kar la public fund apply okay theek hai haanji child credit apply kar sakde ho haanji oh jehda weekly hunda 20 pound haanji child benefit le sakde ho tusi oh public fund ch nahi aunda ha okay theek haanji bas ehi pata karna si okay thank you bhai thank you haanji sade bande benefit de bade shakeen hai ji ਕੰਮ ਕਾਜ ਨੂੰ ਪਿੱਛੇ ਸਰਕਾਰ ਵੱਲੋਂ ਮਾਲ ਤੋਂ ਅੱਗੇ ਅੱਗੇ ਕਿਰਪਾ ਹੀ ਕਰੋ ਫਿਰ ਲੋਕਾਂ ਦੀ ਵਿਊ ਤਾਂ ਹੀ ਤੁਹਾਡੇ ਖਿਲਾਫ ਹੁੰਦੀ ਆ ਕਿਉਂਕਿ ਇਮੀਗ੍ਰੈਂਟ ਆਉਂਦੇ ਬੈਨੀਫਿਟ ਲੈਂਦੇ ਆ ਤਾਂ ਹੀ ਇੱਦਾਂ ਦੀ ਪਬਲਿਕ ਵਿੱਚ ਜੋ ਬਣਦੀ ਆ ਇਮੇਜ ਫਿਰ ਤਾਂ ਹੀ ਪਬਲਿਕ ਫਿਰ ਬ੍ਰੈਗਜ਼ਿਟ ਅੰਗਰ ਫਿਰ ਵੋਟ ਕਰਦੀ ਆ ਸਰ ਜੇ ਇੱਦਾਂ ਦੀ ਚੀਜ਼ਾਂ ਤੋਂ ਤੁਸੀਂ ਬਚੇ ਰਹੋ ਤਾਂ ਵਧੀਆ ਨਹੀਂ ਤਾਂ ਜੋਬ ਹੀ ਕਰ ਲਓ ਮਿਹਨਤ ਕਰ ਲਓ ਪਾਰਟ ਟਾਈਮ ਕਰ ਲਓ plenty of single mothers out there
ਹੈਗੀਆਂ ਕੰਮ ਨਹੀਂ ਜੋ ਬੈਨੀਫਿਟ ਨਹੀਂ ਲੈਣੀਆਂ ਕੰਮ ਵੀ ਕਰਦੀਆਂ ਨਿਆਣੇ ਵੀ ਪਾਲਦੀਆਂ ਪਿਓ ਦਾ ਫਰਜ਼ ਵੀ ਅਦਾ ਪੂਰਾ ਕਰਦੀਆਂ ਉਹੀ ਗੱਲ ਮੈਂ ਕਰਕੇ ਹਟਿਆ ਸੋ ਇਹ ਨਹੀਂ ਕਿ ਜੀ ਵੀਜ਼ਾ ਲੱਗਾ ਬੈਨੀਫਿਟ ਦੁਆਲੇ ਹੋ ਜੇ ਬੈਨੀਫਿਟ ਤਾਂ ਲਿਖਿਆ ਉੱਥੇ ਨੋ ਪਬਲਿਕ ਫੰਡ ਸੋ ਸਾਫ਼ ਇਹਦਾ ਮਤਲਬ ਹੁੰਦਾ ਨੋ ਪਬਲਿਕ ਫੰਡ ਤੇ ਜੇ ਬਾਹਲੀ ਹਮਦਰਦੀ ਆ ਜੀ ਕਿਸੇ ਨੂੰ ਕਿਸੇ ਨਾਲ ਤੋ ਆਪਣੇ ਪੇ ਤੋਂ ਦੇ ਦੇਵੇ ਉਹਨੂੰ ਮਦਦ ਕਰ ਲੈ ਉਹ ਨਹੀਂ ਦੇਣੇ ਸਰਕਾਰ ਹੀ ਦੇਵੇ ਹੈ ਏਦਾਂ ਤੱਕ ਤੁਸੀਂ ਕਹੋਗੇ ਸਰਕਾਰ ਨੂੰ ਹੀ ਸਰਕਾਰ ਨੂੰ ਮੁੰਦੀ ਵੀ ਪਾਓ ਫਿਰ ਕੰਬਲ ਨਾਨਕਿਆਂ ਦਾ ਫਰਜ਼ ਉਹ ਪੂਰਾ ਕਰਨ ਦਿਓ ਬੱਚੇ ਹੀ ਤੁਹਾਡੇ ਸਰਕਾਰ ਨੇ ਪਾਲਣੇ ਆ ਫਿਰ ਤੁਸੀਂ ਕੀ ਕਰ ਰਹੇ ਆ ਸਿੰਪਲ ਜੀ ਬੈਨੀਫਿਟ ਉਹਨਾਂ ਲਈ ਆ ਜੀ ਜਿਹੜੇ ਮਜਬੂਰ ਆ ਲਾਚਾਰ ਆ ਬਿਲਕੁਲ ਕੋਈ ਸਹਾਰਾ ਨਹੀਂ ਬੈਨੀਫਿਟ ਉਹਨਾਂ ਲਈ ਆ ਜਿਹਨਾਂ ਦੇ ਹੱਥ ਪੈਰ ਨਹੀਂ ਚੱਲਦੇ ਜਿਹੜੇ ਸਿਆਣੇ ਆ ਹਿੱਲ ਨਹੀਂ ਹੁੰਦਾ ਜਿਹੜੇ ਡਿਸਐਡਵਾਂਟੇਜ ਆ ਸੋਸਾਇਟੀ ਲਈ ਉਹ ਹੈ ਨਾ ਉਹਨਾਂ ਲਈ ਆ ਬੈਨੀਫਿਟ ਬਣਾਏ ਗਏ ਇਹ ਨਹੀਂ ਕਿ ਤੁਸੀਂ ਪਹਿਲਾਂ ਤਾਂ ਖਾ ਲਓ ਦੱਬ ਦੱਬ ਕੇ ਰਿੱਛ ਆਂਗਰ ਤੇ ਬਾਅਦ ਚ ਫਿਕਾਓ ਜੀ ਉਹ ਨਾਲੇ ਕੈਸ਼ ਕੰਮ ਕਰੀ ਜਾਓ ਫਿਰ ਤੁਸੀਂ ਫੜੇ ਹੀ ਹੋਣਾ ਫਿਰ ਫਰੋਡ ਹੀ ਹੋਣਾ ਆਰ ਕੇ ਰਮੇ ਦਾ ਮੈਸੇਜ ਹੈ ਭਾਜੀ ਆਮ ਵਾਚਿੰਗ ਯੋਰ ਸ਼ੋਅ ਵਿਦ ਮਾਈ ਮਮ ਗ੍ਰੇਟ ਸ਼ੋਅ ਮਾਈ ਮਮਸ ਨੇਮ ਇਜ਼ ਸੰਤੋਸ਼ ਦੇਵੀ ਵੀ ਹੈਵ ਨੋ ਪ੍ਰੋਬਲਮ ਵਿਦ ਇਮੀਗ੍ਰੇਸ਼ਨ ਬਟ ਸਟਿਲ ਮਾਈ ਮਮ ਵਾਚ ਯੋਰ ਐਂਡ ਯੋਰ ਡੈਡ ਵਾਚ ਯੋਰ ਸ਼ੋਅ ਮਾਈ ਡੈਡ ਸ਼ੋਅ ਐਜ਼ ਵੈਲ ਥੈਂਕ ਯੂ ਜੀ ਸੰਤੋਸ਼ ਜੀ ਦੇਵੀ ਜੀ ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਥੈਂਕ ਯੂ ਆਰ ਕੇ ਰਮੇ ਜੀ ਕਿ ਤੁਸੀਂ ਸ਼ੋਅ ਦੇਖ ਰਹੇ ਦੇਖੀ ਮੈਸੇਜ ਹੀ ਬਹੁਤ ਆ ਰਿਹਾ ਮੈਂ ਕੀ ਤੁਹਾਨੂੰ ਦੱਸਾਂ ਮਿੰਟ ਰਹਿ ਗਏ ਤੁਹਾਡੇ ਕੋਲ ਤਿੰਨ ਕੁ ਚਾਰ ਕੁ ਮੈਂ ਫਿਰ ਦੋ ਹਫ਼ਤੇ ਆਉਣਾ ਨਹੀਂ ਅਨੀਟਾ ਮਾਨ ਦਾ ਮੈਸੇਜ ਆ ਸ਼ਾਟ ਆਊਟ ਟੁਨਾਈਟ ਰਿਕੁਐਸਟ ਪਲੀਜ਼ ਟੂ ਆਲ ਦ ਵੂਮਨ ਹੈਪੀ ਇੰਟਰਨੈਸ਼ਨਲ ਵੂਮਨਸ ਡੇ ਆਈ ਡਿਡ ਦੈਟ ਦੇ ਯੂ ਗੋ ਪਹਿਲਾਂ ਹੀ ਕਰ ਦਿੱਤੀ ਮੈਸੇਜ ਦੇਖਣ ਤੋਂ ਪਹਿਲਾਂ ਲੈਟਸ ਹੈਵ ਅ ਲੁੱਕ Harjinder Kaur the message aaya nice show Mr. Bhangal thank you very much Harjinder thank you Indy Panesar the message aaya hi paaji say hi to all of us yaar loving your show so there you go to all the Panesar family in Kent so to Indy Baljeet your kids And respect ladies and daughters. Yep, always do, man. I'm glad to see things are changing in our community, especially. I'm glad to see that blokes are changing their views and, you know, women as well going out there. Mera message yahi hai, jinne tusi aurta hai na, apne aap nu tusi lachar na samjho, jo thonu log dass rahe nu believe na karo. Aurta ji, tusi je ਕੰਮ ਕਰੋ ਬਾਹਰ ਜਾਓ ਕੁਛ ਸਿੱਖੋ ਕੁਛ ਸਕਿੱਲ ਕਰੋ ਇਸ ਮੁਲਕ ਵਿੱਚ ਬਹੁਤ ਅਪਰਚੁਨਿਟੀ ਆ ਬਹੁਤ ਮੌਕਾ ਸਾਰਿਆਂ ਲਈ ਮੌਕਾ ਇੱਕੋ ਜਿਹਾ ਆ ਤੁਸੀਂ ਜਾ ਕੇ ਆਪਣਾ ਕੁਛ ਸਿੱਖੋ ਅਤੇ ਕੁਛ ਬਣੋ ਕੁਛ ਨਾ ਕੁਛ ਕਰੋ ਇੱਥੇ ਤਾਂ ਔਰਤਾਂ ਨੇ ਪਰੌਂਠੇ ਹੀ ਬਣਾ ਬਣਾ ਕੇ ਨਾ ਘਰ ਜਾਂ ਸਮੋਸੇ ਬਣਾ ਬਣਾ ਕੇ ਘਰ ਬਿਜ਼ਨਸਾਂ ਸ਼ੁਰੂ ਕਰ ਲਈਆਂ ਹਜ਼ਾਰਾਂ ਪਾਉਂਡ ਹਫ਼ਤੇ ਦੀਆਂ ਕਮਾਉਣੀਆਂ ਰਿਸਪੈਕਟ ਮੇਰੀ ਹੋਰ ਰਿਸਪੈਕਟ ਚੱਲਦੀ ਆ ਟੂ ਓਲਡ ਮਾਈਕਾ ਪਾਰਟਸ ਜਿੰਨੀਆਂ ਵੀ ਨਿਊਆਸ ਆ ਨਾ ਆਊਟ ਦੇਅਰ ਰਿਸਪੈਕਟ ਬਿਕੋਜ਼ Not only are you bringing your kids up, you're bringing an extra income in. And you're getting up at 2 in the morning. You're the only ones who have to get up before the bride on the wedding day. Even the bride, you're not there. You're 2 hours already up and down the road. So respect to Jinni, we make up artists, yeah? I'll tell you a true story. I used to think Mua, when it first came from Facebook, like, you know, Flanna, Core, something, Mua, I used to think it was a surname. So then I started asking a few, I said, is your pend just full of ladies? And he said, why? No. And I said, is your pend quite big? Like Bilga or like Orkriga? Is it like a big massive pend with thousands of people? And they go, no. And I said, well, what's your pend Mua? I've never heard of it. My dad knew Puchana Pemaka, Sonia Pend, because no matter Sonani. And I said, how comes no blokes are from your pend? It's just all women. What's going on? And how comes your husbands have still got the same surnames and you've got this Mua? And they go, Harjap, it's not a bend. And I said, it's not a surname. I said, what does it mean?
that means makeup artist. ਤਾਂ ਭਰਾਵਾ ਮੈਨੂੰ ਪਤਾ ਲੱਗਾ ਕਿ ਮੂਆ ਕੀ ਹੁੰਦਾ ਹਾਂ ਮੈਂ ਤਾਂ ਪਿੰਡ ਹੀ ਸਮਝਦਾ ਰਿਹਾ ਮੈਂ ਕਿਹਾ ਪੜ੍ਹਾਈ ਬਈ ਕੁੜੀਆਂ ਪਿੰਡ 'ਚ ਮੂਆ ਆ ਰਹੇ ਹੋਈਆਂ ਹੈ ਬੜਾ ਪਿੰਡ ਐਗਜ਼ੈਂਪਲਰੀ ਪਿੰਡ ਜਸਟ ਫੀਮੇਲਸ ਇਨ ਇਟ ਓਕੇ ਦੈਟਸ ਅ ਟਰੂ ਸਟੋਰੀ ਨਹੀਂ ਹੈ ਸਾਨੂੰ ਕੀ ਪਤਾ ਮੂਆ ਕੀ ਹੁੰਦਾ messages dekho ji hun aa reya johnny the message aa kehnda da kehna shira watching your show kehna what's wrong with the youth for today kehna my parents have never claimed any benefits as they came to the uk neither have I been born here people should believe in hard work you said it all there johnny you said it all and part of the reason for brexit was because people do think that immigrants claim benefits and they saw a lot of people from claiming people from Portugal, Italy, Spain come over here, claim benefits and work cash in hand. So there you go. Another shout out to Bharat Tony Singh Swali. It's his birthday today. So there you go. Happy birthday to you too. Whole message I get meant door again from part of the name. Bhai Sasri Kal Mere Valo Saryanu from Gurpreet Pooja, Sahib Jot and Harkirat, sir. ਸਾਹਿਬ ਜੋਤ ਹਰਕੀਰਤ ਹੈਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮਿੰਟ ਦੋ ਰਹਿ ਗਏ ਭਾਜੀ ਹੁਣ ਚੱਲਿਆ ਦੋ ਹਫ਼ਤਿਆਂ ਲਈ ਮੈਂ ਆਉਣਾ ਨਹੀਂ ਹੋ ਸਕਦਾ ਮੈਂ ਹੁਣ ਤਾਂ ਬ੍ਰੈਗਜ਼ਿਟ ਤੋਂ ਬਾਅਦ ਹੀ ਆਵਾਂਗੇ ਹੁਣ ਤਾਂ ਮੈਂ ਬ੍ਰੈਗਜ਼ਿਟ ਤੋਂ ਬਾਅਦ ਹੀ ਆਵਾਂਗੇ ਨਹੀਂ 22 ਕੋ ਕਿਆ ਹੈ ਇੱਕ ਮਿੰਟ ਕੈਲੰਡਰ ਦੇਖ ਲਈਏ ਸਰ 29 ਨੂੰ ਆ ਨਾ ਬ੍ਰੈਗਜ਼ਿਟ ਫਰਾਈਡੇ ਆ ਬ੍ਰੈਗਜ਼ਿਟ ਵਾਲੇ ਦਿਨ ਹੀ ਆਵਾਂਗੇ ਅਸੀਂ ਦੇਖ ਜੀ ਗੱਲ Brexit wala day, we will come on the Brexit wala din and we will give you update ki ki hoya ki nahi ke whether there is a katta or whether there is a katti we don't know we will find out what the buffalo is giving to birth chalo ji that's all it was for me I'll probably see you out and about at the shows no Jasmine show Amrit Maan show which are happening. If not, probably see you out and about. Anyway, daftar vichu, like I said, Tuesday, Birmingham, Monday, Wednesday, Friday, South Hall, and maybe vichu vichale mein Saturday, Sweer nu lalanga, ekadda, mahine da ek lona hunna. But until then, and until Brexit, happy Brexit, sare nu, kariye in advance, so I'll see you on Brexit Day. And we'll do a Brexit special. So Brexit wale din assi ho sakda ke 2-3 ghante da Brexit special karange jede vich tode calls vi lavange te tuhanu dassange vi ki ho reya ki nahi te punjabi te hindi samjhavange sare nu ke yaar hoya ki aa ha angrezi na kehda mag maro itthe test nahi pass hunde Brexit ta bahut samajh ho jao chalo mere vallon tuhanu sareyan nu sat sri akaal